It's the best that the finance minister could do under the resources. Badi positive tarike se unhone pesh kiya hai. Captain ne banne Manpreet Badal di tareef de pul. But under the circumstances, it's a very good budget. ਸਲਾਨਾ ਬਜਟ ਨੂੰ ਦੱਸਿਆ ਲਾਹੇਬੰਦ ਬਜਟ, ਕਿਹਾ ਸੂਬੇ ਨੂੰ ਵਿੱਤੀ ਸੰਕਟ ਚੋਂ ਕੱਢਣ ਦਾ ਯਤਨ ਕਰੇਗਾ ਇਹ ਬਜਟ। ਚਾਲੂ ਵਿੱਤੀ ਵਰ੍ਹੇ ਦੇ ਸਲਾਨਾ ਬਜਟ ਨੂੰ ਇੱਕ ਪਾਸੇ ਘਾਟੇ ਦਾ ਬਜਟ ਦੱਸਿਆ ਜਾ ਰਿਹਾ, ਦੂਜੇ ਪਾਸੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਬਜਟ ਨੂੰ ਮੀਲ ਪੱਥਰ ਕਰਾ ਦਿੱਤਾ। ਸੀਐਮ ਕੈਪਟਨ ਨੇ ਦਾਅਵਾ ਕੀਤਾ ਕਿ ਇਸ ਬਜਟ ਨਾਲ ਬਹੁਪੱਖੀ ਵਿਕਾਸ ਹੋਵੇਗਾ। ਇਸ ਮੌਕੇ ਸੀਐਮ ਕੈਪਟਨ ਨੇ ਇਹ ਵੀ ਕਿਹਾ ਕਿ ਬਜਟ ਨਾਲ ਸੂਬਾ ਤਰੱਕੀ ਦੀ ਰਾਹ 'ਤੇ ਅੱਗੇ ਵਧੇਗਾ। ਅਕਾਲੀ ਭਾਜਪਾ ਗੱਠਜੋੜ ਵੱਲੋਂ ਸੂਬਾ ਬਜਟ ਦੀ ਆਲੋਚਨਾ ਕੀਤੇ ਜਾਣ 'ਤੇ ਟਿੱਪਣੀ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਸਾਬਕਾ ਅਕਾਲੀ ਸਰਕਾਰ ਪੰਜਾਬ ਨੂੰ ਲਗਾਤਾਰ ਆਰਥਿਕ ਸੰਕਟ ਵੱਲ ਧੱਕਦੀ ਰਹੀ ਹੈ। ਅਜਿਹੇ 'ਚ ਤਾਜ਼ਾ ਬਜਟ ਆਰਥਿਕ ਸੰਕਟ ਨੂੰ ਦੂਰ ਕਰਨ 'ਚ ਮਹੱਤਵਪੂਰਨ ਸਾਬਿਤ ਹੋਵੇਗਾ। ਕਰਨਾ ਹੀ ਹੈ, ਕਿਆ ਸਮਝਦੇ ਥੇ ਆਪਕੇ ਬੈਠੇਂਗੇ, ਮੁਝੇ ਤੋ ਹੈਰਾਨੀ ਇਸ ਬਾਤ ਕੀ ਹੈ ਕਿ ਉਹ ਕਾਲਾ ਚੋਗਾ ਨਹੀਂ ਪਹਿਨਾ, ਉਹਨੂੰ ਪਹਿਨਾ ਚਾਹੀਏ ਤਾਂ ਬੜਾ ਅੱਛਾ ਲੱਗਦਾ। ਕਿਸ ਤਰ੍ਹਾਂ ਸੇ ਦੇਖਤੇ ਪੂਰੇ ਬਜਟ ਕੋ ਆਪ, ਬਜਟ ਕੋ ਕਿਸ ਤਰ੍ਹਾਂ ਸੇ ਦੇਖਤੇ ਜਿਸ ਤਰ੍ਹਾਂ। ਵੈਲ ਇਟਸ ਅ ਬੈਸਟ ਦੈਟ ਦ ਫਾਈਨੈਂਸ ਮਿਨਿਸਟਰ ਕੁਡ ਡੂ ਅੰਡਰ ਦੀ ਰਿਸੋਰਸਿਸ। ਬੜੀ ਪੋਜ਼ਿਟਿਵ ਤਰੀਕੇ ਸੇ ਉਹਨਾਂ ਨੇ ਪੇਸ਼ ਕੀਆ ਹੈ, ਜੋ ਜੋ ਕਾਮ ਉਹਨਾਂ ਨੇ ਬਤਾਏ ਆਪਕੇ ਪਾਸ ਇਨਫੋਰਮੇਸ਼ਨ ਹੋਗੀ, ਬਟ ਅੰਡਰ ਦੀ ਸਰਕਮਸਟਾਂਸਿਸ ਇਟਸ ਅ ਵੈਰੀ ਗੁੱਡ ਬਜਟ। ਕੈਪਟਨ, ਸੀਏਜੀ ਹੈਜ਼ ਐਕਸਪੋਜ਼ਡ ਫ੍ਰੀ ਫੋਲ ਐਕਸਪੈਕਟ। ਹੁਣ ਵੇਖਣਾ ਹੋਵੇਗਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਮੁਤਾਬਿਕ ਇਹ ਬਜਟ ਸੂਬੇ ਨੂੰ ਆਰਥਿਕ ਸੰਕਟ ਵਿੱਚੋਂ ਕਦੋਂ ਤੱਕ ਕੱਢੇਗਾ। ਇਸ ਬਜਟ ਤੋਂ ਬਾਅਦ ਨਤੀਜੇ ਕੁਝ ਹੀ ਸਮੇਂ ਬਾਅਦ ਤੁਹਾਡੇ ਸਾਹਮਣੇ ਹੋਣਗੇ। ਬਿਊਰੋ ਰਿਪੋਰਟ, D5 ਚੈਨਲ, ਪੰਜਾਬੀ।